अच्छा लो जनाब भाई असी सब तो पहले टॉप वाले छत खलोते हैं एंड वाला कमरा स्टार्ट असी कर लेंगे ठीक है ਇਹ सब तो पहला साडा मेन पॉइंट है कि असी इस कमरे च असी एंट्रेंस जाना बोर्ड दे आंदे मेन ਇਹ कमरे दी लाइटां वगैरह चलाने वास्ते ठीक हो गया जी अगले बार इस वाल हां 4 फुट ਦਾ ਅਸੀਂ ਰੱਖੇ ਥੱਲੇ ਪੱਥਰ ਜਿੱਥੇ ਲੱਗਣਾ ਵੀ ਉਹ ਸਾਫ ਉਹ ਚਲੋ ਇੱਕ 4 ਫੁੱਟ ਦਾ ਮੈਕਸਿਮਮ ਲੈਵਲ ਦਿੱਤੇ ਆ ਨਾ ਤੇ 4 ਫੁੱਟ ਜਿੱਥੇ ਆਇਆ ਸੀ ਤੁਹਾਨੂੰ ਇੱਕ ਵਾਰ ਛੱਡ ਕੇ ਲਾ ਲਾਂਗੇ ਆ ਚਲੋ ਇੱਕ ਵਾਰ ਤੇ ਹੋ ਜਾਏ ਇਸ ਵਾਰ ਤੇ ਹੋ ਜਾਏ ਉਹ ਹੋ ਗਿਆ 4 ਫੁੱਟ ਦੇ 4 ਤੇ 4.5 ਇੰਚ ਬਣ ਜਾਂਦਾ ਹੈ 2 ਇੰਚ ਬਣਦਾ ਤੇ 4.5 ਤੇ ਕਰ ਦੋ ਚਲੋ ਠੀਕ ਹੋ ਗਿਆ ਐਂਟਰਸ ਵੀ ਆ ਗਿਆ ਅੱਛਾ ਉਸ ਤੋਂ ਬਾਅਦ ਇਹ ਤੁਹਾਡਾ ਬੈੱਡ ਲੱਗਣਾ ਇਸ ਤਰ੍ਹਾਂ ਦੇ ਇਹ ਦੇ ਕਾਰਨਰ ਦੇ ਪੁਆਇੰਟ ਆਣਾ ਇੱਕ ਸਾਈਡ ਟੇਬਲਾਂ ਦੇ ਪੁਆਇੰਟ ਵਾਲਾ ਲੱਗਣਾ 2.5 ਫੁੱਟ ਦੇ ਤੇਰੀ ਚ ਛੱਡ ਕੇ ਤਕਰੀਬਨ ਮੈਕਸਿਮਮ ਇਹ ਪੁਆਇੰਟ ਆਉਣਾ ਠੀਕ ਹੋ ਗਿਆ ਉਸ ਤੋਂ ਬਾਅਦ ਇਹ ਸਾਈਡ ਟੇਬਲ ਦੇ ਪੁਆਇੰਟ ਨਾਲ ਲੈਂਪ ਦਾ ਪੁਆਇੰਟ ਹੈ 7 ਫੁੱਟ ਦੇ ਪੁਆਇੰਟ ਲੱਗਣਾ ਸਾਡਾ ठीक हो गया ਇੱਥੇ ਪੁਆਇੰਟ ਲੱਗਦਾ ਸਾਈਡ ਟੇਬਲ ਲਾਈਕ ਤੁਹਾਡਾ ਇੱਥੋਂ ਲਾਈਟ ਦੀ ਆਨ ਆਫ ਹੋਏਗੀ ਇੱਕ ਇਹ ਸਾਈਡ ਟੇਬਲ ਲਾਈਕ ਪੁਆਇੰਟ ਆਦਰ ਹੋਏਗਾ ਠੀਕ ਹੋ ਗਿਆ ਇਸ ਪੁਆਇੰਟ ਤੋਂ ਸਿੱਧਾ ਸਾਡਾ ਉੱਤੇ ਪੁਆਇੰਟ ਜਾਣਾ 7 ਫੁੱਟ ਦੇ ਲੈਵਲ ਤੇ ਠੀਕ ਹੋ ਗਿਆ ਅਸੀਂ ਉਹਦਾ ਪੁਆਇੰਟ ਦੇਣਾ ਮੈਂ ਸਾਈਡ ਟੇਬਲ ਆ ਤੇ ਸਾਈਡ ਟੇਬਲ ਦੇ ਪੁਆਇੰਟ ਸਾਡੇ ਦੋ ਹੈ ਆਲਰੇਡੀ ਹੋ ਗਏ ਠੀਕ ਹੈ ਇਹਨਾਂ ਦੇ ਲੈਂਥ ਦੇ ਪੁਆਇੰਟ ਜਿਹੜਾ ਅਸੀਂ ਐਡਜਸਟ ਕਰਨੇ ਨੇ ਠੀਕ ਹੋ ਗਿਆ ਤੇ ਦੂਸਰੇ ਨੰਬਰ ਤੇ ਅਸੀਂ ਇਸ ਵਾਲ ਨਾਲ ਅਸੀਂ ਏਸੀ ਐਡਜਸਟ ਕਰਨਾ ਹੈ ठीक हो गया ਅਸੀਂ ਸਾਡਾ ਇਸ ਜਗ੍ਹਾ ਤੇ ਏਸੀ ਲੱਗ ਜਾਣਾ ਇਹਦਾ ਪੁਆਇੰਟ ਅਸੀਂ ਏਸੀ ਦਾ ਆਨ ਆਫ ਜਾਣਾ ਉਹ ਅਸੀਂ ਮੈਕਸਿਮਮ ਅਸੀਂ ਇਹਦਾ ਲੈਵਲ ਰੱਖਣਾ 7 ਫੁੱਟ ਦਾ ਠੀਕ ਹੋ ਗਿਆ ਇਹ 7 ਫੁੱਟ ਠੀਕ ਹੋ ਗਿਆ ਇਹ 7 ਫੁੱਟ ਦਾ ਸਾਡਾ ਹੈ ਨਾ ਇਹ ਸਾਡਾ ਹੋ ਜਾਣਾ ਏਸੀ ਠੀਕ ਹੋ ਗਿਆ ਏਸੀ ਦਾ ਪੁਆਇੰਟ ਹੋ ਗਿਆ ਅੱਛਾ ਉਸ ਤੋਂ ਬਾਅਦ ਇਹ ਸਾਡਾ ਪਹਿਲਾ ਲੱਗਣਾ ਇਸ ਤਰ੍ਹਾਂ ਦੇ ਇਹਦਾ ਰੋਗ ਹੋ ਜਾਣਾ ਸਾਈਡ ਤੇ ਠੀਕ ਹੈ ਇਸ ਦੀਵਾਰ ਦੇ ਨਾਲ ਅਸੀਂ ਐਡਜਸਟ ਕਰਾਂਗੇ LCD ਠੀਕ ਹੋ ਗਿਆ LCD ਦਾ ਅਸੀਂ ਮੈਕਸਿਮਮ ਲੈਵਲ ਰੱਖਣ ਦੇ ਫਰਕ ਦੇ ਨਾਲ ਅਸੀਂ ਧਿਆਨ ਦੇਣਾ 4 ਫੁੱਟ ਦਾ ਠੀਕ ਹੋ ਗਿਆ ਇਹ 4 ਫੁੱਟ ਦੇ ਸਾਡੇ ਆ ਪੁਆਇੰਟ ਲਾ ਜਾਂਦੇ ਠੀਕ ਹੋ ਗਿਆ ਇਹ 2 ਪੁਆਇੰਟ ਸਾਡੇ ਥੱਲੇ ਆ ਜਾਣਗੇ ਇਹਦੇ ਵਿੱਚ ਇੱਕ ਮਿਨ ਸਪਲਾਈ ਹੋਏਗੀ ਇੱਕ LCD ਦਾ ਪੁਆਇੰਟ ਹੋਏਗਾ ਠੀਕ ਹੋ ਗਿਆ ਉਸ ਤੋਂ ਬਾਅਦ ਇਹ ਕਾਰਨਰ ਪੁਆਇੰਟ ਅਸੀਂ ਇਸ ਜਗ੍ਹਾ ਦੇ ਇੱਕ ਕਾਰਨਰ ਪੁਆਇੰਟ ਜਾਂਦੇ ਸਾਈਡ ਟੇਬਲ ਦਾ ਲੈਂਪ ਪੁਆਇੰਟ ਜਿਹੜਾ ਤੁਸੀਂ ਦੇਣਾ ਹੋਵੇ ਠੀਕ ਹੈ ਉਹ 2.5 ਫੁੱਟ ਦਾ ਅਸੀਂ ਐਡਜਸਟ ਕਰਾਂਗੇ ਇੱਥੇ ਹੋ ਗਿਆ ਠੀਕ ਹੈ ਯਾਨੀ ਕਿ ਸਾਡੇ ਦੋ ਸਾਈਡ ਟੇਬਲ ਦੇ ਪੁਆਇੰਟ ਵੀ ਹੋ ਗਏ ਏਸੀ ਵੀ ਹੋ ਗਿਆ ਇਹ ਕਾਰਨਰ ਪੁਆਇੰਟ ਵੀ ਹੋ ਗਿਆ LCD ਵੀ ਹੋ ਗਿਆ ਮੇਨ ਐਂਟਰਸ ਵੀ ਹੋ ਗਈ ਠੀਕ ਹੋ ਗਿਆ ਇਹ ਕਮਰਾ ਸਾਡਾ ਇਸ ਤਰ੍ਹਾਂ ਦਾ ਕਲੀਅਰ ਹੋਣਾ ਦੀਵਾਰਾਂ ਦੇ ਨਾਲ ਸਾਡਾ ਹੈ ਨਾ ਉਹ 2 ਜਾਂ 3 ਆਲਰੇਡੀ ਪੁਆਇੰਟ ਹੋਣਗੇ ਲੈਂਪ ਦੇਣ ਵਾਸਤੇ ਠੀਕ ਹੋ ਗਿਆ ਆ ਜਾਣਾ ਇਸ ਕਮਰੇ ਵਿੱਚ ਵੀਡੀਓ ਬੰਦ ਕਰੋ